ਦੀ ਥਾਣੇ ਤੇ ਚਿੱਟੇ ਚਾਟੇ ਨਾਲ ਮੈਂ ਖਾਂਦਾ ਥਾਣਿਆਂ ਦੇ ਧੱਕੇ ਇਹ ਸੁਲਾਤੀ ਅੱਜ ਖੈਰ ਕੋਈ ਆ ਚਾਹ ਲੈਣ ਦੇ ਇਹਨਾਂ ਅੱਜ ਇੱਕ ਇੱਕ ਦੀਆਂ ਲੱਕਾਂ ਭੰਨ ਲੂ ਮੈਂ ਲਓ ਬਈ ਅੱਜ ਖਾਣੇ ਬੜਾ ਮਜ਼ਾ ਆਇਆ ਬਈ ਇੱਥੇ ਬੜਾ ਮਜ਼ਾ ਆਇਆ ਇੱਥੇ ਨਹੀਂ ਆਏਗਾ ਇੱਥੇ ਬੜਾ ਮਜ਼ਾ ਆਇਆ ਮੈਂ ਕਿਹਾ ਬਾਗੀ ਪੱਕਾ ਛਿੱਤਰ ਇੱਧਰ ਤੁਸੀਂ ਖਾ ਗਏ ਨਹੀਂ ਇੱਧਰ ਹੋ ਤੈਨੂੰ ਵੀ ਕੰਡੇ ਆ ਬਾਬਾ ਜਾਗੀ ਨੇ ਦੇਖੋ ਇਹ ਵੀ ਮੈਨੂੰ ਅੱਬਾ ਕਹਿੰਦੇ ਆ ਡਰਾਮਾ ਹੁੰਦਾ ਪਰ ਅੰਨੇ ਦੇ ਨੇ ਤੇ ਜਾ ਕੇ ਡਾਕਟਰ ਨੂੰ ਪੁੱਛ ਅੱਬਾ ਨਾ ਅੱਬਾ ਬੀਤਾ ਕੀ ਹੈ ਮੈਂ ਉਹ ਤੂੰ ਹੀ ਤੇ ਤੇਰਾ ਜਖਾਨਾ ਖਰਾਬ ਹੋਇਆ ਤੂੰ ਜੰਮਿਆ ਮੁੜ ਕੇ ਸਵਾਦ ਨਹੀਂ ਇੱਕ ਦਿਨ ਚੱਜ ਨਾਲ ਰੋਟੀ ਨਹੀਂ ਖਾਦੀ ਪਰ ਅੱਬਾ ਤੈਨੂੰ ਸਵਾਦ ਨਹੀਂ ਆਇਆ ਤੇ ਤੂੰ ਬਦਲ ਲੈਣਾ ਸੀ ਰੋਟੀ ਰੋਟੀ ਨਹੀਂ ਖਾਦੀ ਅੱਬਾ ਕੀ ਹੋ ਕੀ ਹੋ ਤੂੰ ਤੈਨੂੰ ਕੀ ਨਹੀਂ ਕਰਦਾ ਤੂੰ ਵੱਡਾ ਹੈ ਤੂੰ ਨਾ ਵਿਗੜਦਾ ਕੋਈ ਵੀ ਨਹੀਂ ਵਿਗੜਦਾ ਅੰਨਾ ਖਰਾਬ ਤੇ ਪੁੱਤਰੋ ਬਕੀਸ ਦਾ ਵੱਡੇ ਕੋਲ ਮਾਰਦਾ ਏ ਉਹ ਮੈਂ ਵੀ ਨਹੀਂ ਮਾਰਿਆ ਚੱਲ ਬਾ ਤੈਨੂੰ ਪਤਾ ਮੈਂ ਵੀ ਨਹੀਂ ਰੋਲਾ ਮਾਰਦਾ ਮੈਂ ਤੈਨੂੰ ਬਹੁਤਾ ਮਾਰਦਾ ਨਹੀਂ ਮੇਰੇ ਤੋਂ ਵੱਡਾ ਹੈ ਕਸਮ ਵਾਲੀ ਗੱਲ ਨੇ ਬੜੇ ਅਰਸੇ ਬਾਅਦ ਇੱਥੇ ਚੜੇ ਬਕੀ ਫੜ ਗਿਆ ਅਰੇ ਬਕੀ ਇਹਨੇ ਨਾ ਘਰ ਮੇਰੇ ਤੋਂ ਤਗੜਾ ਨਹੀਂ ਬਕੀ दूजे भी पाना खराब दो पुत्रो अलामे जो जिथे छूदा पैर उसे किसी की नहीं खैर ढोटे बदमाश के जम पिया संभाले नहीं जान दे ਤੇ ਕਿਤੇ ਹੋਰ ਜੰਮ ਪੈਣਾ ਸੀ ਮੈਂ ਕੋ ਚਿੱਠੀ ਨਹੀਂ ਸੀ ਭਾਈ ਉਹ ਕੀ ਹੋਇਆ ਜੋ ਤੇਰੇ ਨਾਲ ਹੁੰਦੇ ਆ ਆ ਲੈਂਦੇ ਹੋ ਤੀਜੇ ਨੂੰ ਓਕੇ ਨੈਵਰ ਮਾਈਂਡ ਆ ਲਾ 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 ਕਪਾ ਲੈ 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 ਨਹੀਂ ਲੈ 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 ਓ ਜਿਹੜਾ ਕਜਰਾ ਲੈ ਲੈ ਵੱਡਾ ਉਹ ਆਂਤੀ ਵੱਡੀ ਇੱਥੇ ਕਰਨਾ ਹੈ ਪੁੱਤਰ ਉਹ ਵੱਡੀ ਇੱਥੇ ਕਰਨਾ ਤੇਰਾ ਸਦਕਾ ਹੁਣ ਤੂੰ ਮੇਰਾ ਹੈ ਹੀ ਨਹੀਂ ਇਹ ਤਾਂ ਮੈਨੂੰ ਚਾਚਾ ਬੜਾ ਭਲਾ ਵੀ ਕਹਿੰਦਾ ਸੀ ਪਰ ਉਹ ਕਿਉਂ ਕਹਿੰਦਾ ਹੋਇਆ ਕੀ ਹੈ ਅਬ ਕੋਠੇ ਤੇ ਤੂੰ ਜਿਹੜਿਆ ਰਹਿਣਾ ਨਾ ਆਹੋ ਬਲਕੀਸ ਕਰ ਵੱਟੇ ਵੀ ਤੂੰ ਹੀ ਮਾਰਨਾ ਆ ਨਹੀਂ ਨਹੀਂ ਮੈਂ ਤਾਂ ਨਹੀਂ ਮਾਰਨਾ ਨਹੀਂ ਚੋਰਾਂ ਵਾਲਾ ਪਿੰਡਾਂ ਦੇ ਕੰਮ ਨਹੀਂ ਕਰਨਾ ਅੱਬਾ ਸਾਰਾ ਦਿਨ ਕਬੂਤਰਬਾਜ਼ੀ ਕਰਦੀ ਹੈ ਘੱਟ ਕੰਮ ਹੈ ਪਰ ਹੱਡਿਆ ਕਬੂਤਰ ਤੂੰ ਨਾ ਨਹੀਂ ਮਾਰਨਾ ਸ਼ੁਗਰ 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 ਖੁਦਾ ਦੀ ਕਸਮ ਸ਼ੁਗਰ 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 ਅੱਲਾਹ ਕਹਿੰਦਾ ਮੈਂ ਸੁਣਦਾ ਨਾ
ਸਾਨੂੰ ਕੀ ਆ ਕੀ ਕਰਨ ਬੜੋ ਸਾਨੂੰ ਨਹੀਂ ਫੜਨੇ ਹੁੰਦੇ ਡੁੱਬ ਕੇ ਮਰ ਜਾਓ ਬਗੈਰ ਤੋਂ ਤੁਹਾਨੂੰ ਕਹਿੰਦਾ ਹਾਂ ਚਾਰ ਜਮਾਤਾਂ ਪੜ੍ਹ ਲਓ ਚਾਰ ਜਮਾਤਾਂ ਸਕੂਲੇ ਪੜ੍ਹੇ ਹੁੰਦੇ ਕਮ ਤੱਕ ਮੈਨੀ ਤੇ ਤਮੀਜ਼ ਹੁੰਦੀ ਆ ਵੇਖ ਇੱਕ ਆ ਖਿੰਜਵਾੜੀ ਦਾ ਅੱਛਾ ਇੱਕ ਖਿੰਜਵਾੜੀ ਦਾ ਪਿੱਛੋਂ ਉੱਚਾ ਤੇਰੇ ਘੋੜੇ ਨੇ ਸੱਪ ਖਾ ਲਿਆ।